ਆਓ ਕੰਮਾਂ ਉੱਤੇ ਨਿਗਾਹ ਸਾਡੀ ਨਾਰਾਂ ਵਿੱਚ ਨਹੀਂ, ਬੱਸਾਂ ਵਿੱਚ ਜਾਈਦਾ ਏ ਕਾਰਾਂ ਵਿੱਚ ਨਹੀਂ। ਚਿੱਤ ਕਰੇ ਕਿਸ਼ਤਾਂ ਤੇ ਡੋਜ ਚੱਕ ਲਾਂ, ਬਾਏ ਗੋਡ ਗੱਡੀਆਂ ਦੀ ਭਾਜ ਦੇਖ ਕੇ। ਹਰ ਦੂਜਾ ਬੰਦਾ ਇਹੀ ਆਖੇ ਫੋਨ ਤੇ, ਦੱਸਦੀ ਕੋਈ ਵੀਰੇ ਕੰਮ ਕਾਜ ਦੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਬੇਬੇ ਪੁੱਛੇ ਮੂੰਹੋਂ ਕਿਵੇਂ ਗੁੱਡ ਕਹੀਦਾ, ਸੱਪਾਂ ਵਾਂਗੂ ਬੜੇ ਵਿੱਚ ਖੁੱਡ ਰਹੀਦਾ। ਕਾਤੋਂ ਲਈ ਆਜ਼ਾਦੀ ਇਹੀ ਸੋਚੀ ਜਾਂਦੇ ਆ, ਅੱਜ ਸਾਡੇ ਉੱਤੇ ਗੋਰਿਆਂ ਦਾ ਰਾਜ ਦੇਖ ਕੇ। ਦੂਰੋਂ ਦੂਰੋਂ ਲਾਓ ਨਾ ਅੰਦਾਜ਼ੇ ਵੀਰਿਓ, ਕੱਢਿਓ ਨਿਚੋੜ ਗੁੱਜੇ ਰਾਜ ਦੇਖ ਕੇ।